पंजाबी गायक रणजीत बावा दे जद्दी पिंड वडाला ग्रंथिया विखे उन्हां दे जद्दी घर विच इनकम टैक्स दी टीम वल्लों छापेमारी कीती गई। रणजीत बावा दे चार ठिकाणियां ते इह छापेमारी कीती गई। रणजीत बावा जद्दी घर विच इनकम टैक्स दी टीम सवेरे 9 बजे दे करीब पहुंचे ते शाम नूं 4 बजे तक रेड करके वापस चले गए। छापेमारी दौरान टीम ने थाने दी पुलिस भी उत्थे मौजूद सीगी, कुछ कागजात अपने साथ ते कुछ होर समान भी अपने नाल ले गए ने। इस समय रणजीत बावा ते मौके ते मौजूद नहीं रहे, पर उन्हां दी ਭੈਣ ਕੁਲਜਿੰਦਰ ਕੌਰ ਅਤੇ ਉਹਨਾਂ ਦਾ ਪਤੀ ਮੌਜੂਦ ਰਹੇ। ਇਸ ਮੌਕੇ ਵਾਪਸੀ ਤੇ ਟੀਮ ਕੁਛ ਵੀ ਬੋਲਣ ਤੋਂ ਇਨਕਾਰ ਕਰਦੀ ਵੀ ਨਜ਼ਰ ਆਈ। ਬਾਵਾ ਦੀ ਭੈਣ ਨੇ ਕਿਹਾ ਕਿ ਸਰਕਾਰੀ ਟੀਮ ਸੀ, ਕੁਛ ਚੈਕਿੰਗ ਕਰਨ ਆਏ ਸੀਗੇ, ਜੋ ਕੁਛ ਵੀ ਉਹਨਾਂ ਨੇ ਪੁੱਛਗਿੱਛ ਕੀਤੀ ਅਸੀਂ ਉਹਨਾਂ ਨੂੰ ਸਾਫ਼ ਸਾਫ਼ ਦੱਸਿਆ, ਜੋ ਵੀ ਉਹਨਾਂ ਨੂੰ ਮਦਦ ਦੀ ਲੋੜ ਸੀਗੀ ਅਸੀਂ ਦਿੱਤੀ। ਬਾਕੀ ਉਸ ਟੀਮ ਦੀ ਇਹ ਜਾਂਚ ਕਾਨੂੰਨੀ ਤੌਰ ਤੇ ਖੁਫੀਆ ਸੀ, ਅਸੀਂ ਵੀ ਉਹਨਾਂ ਬਾਰੇ ਕੁਛ ਨਹੀਂ ਦੱਸ ਸਕਦੇ, ਪਰ ਉਸ ਟੀਮ ਨੇ ਜੋ ਵੀ ਜਾਂਚ ਕੀਤੀ ਉਹ ਬਹੁਤ ਹੀ ਆਰਾਮ ਨਾਲ ਕੀਤੀ। ਨਾਲ ਹੀ ਰਣਜੀਤ ਬਾਵਾ ਦੀ ਭੈਣ ਨੇ ਕਿਹਾ ਕਿ ਰਣਜੀਤ ਬਾਵਾ ਖੁਦ ਹੀ ਚੰਡੀਗੜ੍ਹ ਸਨ। ਮੇਰਾ ਨਾਮ ਗੋਪੀ ਆ। ਰੇਡ ਵੇਖੋ, ਸਵੇਰ ਦੇ 9 ਵਜੇ ਤੇ ਸਰਚ ਡੇ ਕਰਨਾ, ਹਜੇ ਤੱਕ ਤੇ ਕੁਝ ਬਰਾਮਦ ਨਹੀਂ ਹੋਇਆ। ਇਹੋ ਮੇਰੇ ਸਰਕਾਰਾਂ ਦੀਆਂ ਚਾਲਾਂ ਵਾ, ਜਿੱਦਾਂ ਕਿਸਾਨ ਅੰਦੋਲਨ 'ਚ ਉਹ ਬੜੀ ਹੈਲਪ ਕੀਤੀ ਉਹਨਾਂ ਨੇ, ਹੋਰ ਵੀ ਪਿੰਡਾਂ 'ਚ ਕਈ ਮਤਲਬ ਹਰ ਤਰ੍ਹਾਂ ਦੀ ਗਰੀਬ ਲੋਕ ਦੀ ਹੈਲਪ ਕਰਦੇ ਆ ਉਹ। ਲੋਕਡਾਊਨ 'ਚ ਹੈਲਪ ਕੀਤੀ, ਰਾਸ਼ਨ ਵੰਡਿਆ, ਹੋ ਸਕਦਾ ਕੋਈ ਇਹਦੇ ਕਰਕੇ ਸ਼ਾਇਦ ਇਮੇਜ ਖਰਾਬ ਕੀਤੀ ਜਾਵੇ। ਹਜੇ ਤੱਕ ਕੁਝ ਬਰਾਮਦ ਨਹੀਂ ਹੋਇਆ, ਸਾਨੂੰ ਇਹੋ ਉਮੀਦ ਆ ਹੋਣਾ ਵੀ ਨਹੀਂ ਕੁਝ ਵੀ। ਸਵੇਰ ਦੀ ਸਰਚ ਡੇ ਕਰਨ ਹਜੇ ਤੱਕ ਕੁਛ ਬਰਾਮਦ ਨਹੀਂ ਹੋਇਆ ਅਤੇ ਨਾ ਹੀ ਕੁਝ ਹੋਊਗਾ। ਮੇਰਾ ਨਾਂ ਅਰਵਿੰਦਰ ਸਿੰਘ ਹੈ ਜੀ। ਪਹਿਲਾਂ ਸਵੇਰੇ 9 ਵਜੇ ਜੀ ਪਿੰਡ ਵਡਾਲਾ ਗ੍ਰੰਥੀ ਇਹਨਾਂ ਦਾ ਜਿਹੜਾ ਪੁਰਾਣਾ ਘਰ ਆ ਉੱਥੇ ਸਾਰੀ ਟੀਮ ਇਹਨਾਂ ਦੀ ਆਈ ਹੈ। ਕਹਿ ਰਹੇ ਆ ਜੀ ਵੀ ਆਪਾਂ ਇਨਕਮ ਟੈਕਸ ਵੱਲੋਂ ਆਏ ਹਾਂ ਅਤੇ ਇਹਨਾਂ ਦੇ ਘਰ ਦੀ ਚੈਕਿੰਗ ਕਰਨੀ ਹੈ ਜੀ। ਇਸ ਵੇਲੇ 9 ਵਜੇ ਪਹਿਲਾਂ ਉੱਥੇ ਆਏ ਆ ਅਤੇ ਅੱਧਾ ਕੁ ਘੰਟਾ ਹੋ ਗਿਆ ਹੁਣ ਬਟਾਲੇ, ਮਤਲਬ ਉਹ ਸਾਰੀ ਟੀਮ ਬਟਾਲੇ ਆਈ, ਕਹਿੰਦੇ ਬਟਾਲੇ ਵਾਲਾ ਘਰ ਵੀ ਚੈੱਕ ਕਰਨਾ ਹੈ। ਨਹੀਂ ਜੀ, ਪਿੰਡ ਦੇ ਵਾਲੇ ਘਰ 'ਚ ਕੁਛ ਵੀ ਬਰਾਮਦ ਨਹੀਂ ਹੋਇਆ ਉੱਥੇ, ਜੋ ਉਹਨਾਂ ਨੇ ਪੁੱਛਗਿੱਛ ਕੀਤੀ ਹੈ ਜੀ, ਮਤਲਬ ਕੋਈ ਵੀ ਨਾ ਉਹਨਾਂ ਨੇ ਸਾਰੇ ਘਰ ਦੀਆਂ ਪੇਟੀਆਂ ਬਾਰੀਆਂ ਸਭ ਕੁਝ ਚੈੱਕ ਕੀਤਾ, ਜਿਨ੍ਹਾਂ ਦੇ ਲੌਕ ਵੀ ਲੱਗੇ ਉਹ ਵੀ ਇਹਨਾਂ ਨੇ ਆਪ ਜਿੰਦੇ ਤੜਾ ਕੇ ਸਭ ਕੁਝ ਚੈੱਕ ਕੀਤਾ, ਕੁਝ ਵੀ ਇਹਨਾਂ ਨੂੰ ਇੱਦਾਂ ਦਾ ਬਰਾਮਦ ਨਹੀਂ ਹੋਇਆ ਜੀ। ਨਹੀਂ ਜੀ, ਦੋਵਾਂ ਘਰਾਂ ਦੇ ਵਿੱਚ ਕੋਈ ਵੀ ਨਹੀਂ ਰਹਿੰਦਾ, ਬਸ ਇਹ ਆ ਵੀ ਜਦੋਂ ਕਿਤੇ ਸ਼ੋਅ ਦੇ ਟਾਈਮ ਫ੍ਰੀ ਹੁੰਦੇ ਆ ਜਾਂ ਵੈਸੇ ਵੀ ਫ੍ਰੀ ਟਾਈਮ ਆ, ਕਦੀ ਬਟਾਲੇ ਆ ਜਾਂਦੇ ਆ ਅਤੇ ਕਦੀ ਪਿੰਡ ਵੀ ਆ ਜਾਂਦੇ, ਪਿੰਡ ਵੀ ਆਪਾਂ ਇਕੱਠੇ ਇਹਨਾਂ ਦੇ ਨਾਲ ਹੀ ਰਹਿੰਦੇ ਹਾਂ ਜੀ, ਕੋਈ ਗੱਲ ਨਹੀਂ, ਮਤਲਬ ਰਹਿੰਦੇ ਨਹੀਂ ਆ, ਰਹਿੰਦੇ ਵੈਸੇ ਚੰਡੀਗੜ੍ਹ ਹੀ ਆ ਜੀ। ਵੇਖੋ ਇਹ ਇਮੇਜ ਖਰਾਬ ਕਰਨ ਦੀਆਂ ਬਿਲਕੁਲ ਇਹਨਾਂ ਦੀਆਂ ਚਾਲਾਂ ਸਰਕਾਰਾਂ ਦੀਆਂ, ਅਤੇ ਮਤਲਬ ਕੋਈ ਗੱਲ ਨਹੀਂ, ਇਹ ਆਪਣਾ ਸਰਚ ਕਰ ਰਹੇ ਆ, ਮੈਨੂੰ ਨਹੀਂ ਲੱਗਦਾ ਇਹਨਾਂ ਕੋਲ ਕੋਈ ਇੱਦਾਂ ਦੀ ਚੀਜ਼ ਬਰਾਮਦ ਹੋਊਗੀ ਜਿਹਦੇ ਇਹਨਾਂ ਦਾ ਸਟੇਟਸ ਜਾਂ ਇਹਨਾਂ ਦੀ ਇਮੇਜ ਖਰਾਬ ਹੋਵੇਗੀ। ਸਰ ਐਕਚੁਲੀ ਇਹ ਤਾਂ ਸਾਰਾ ਕੁਝ ਸੀਕਰੇਟ ਹੈ, ਅਕੋਰਡਿੰਗ ਟੂ ਗਵਰਨਮੈਂਟ ਰੂਲਸ ਮੈਂ ਤੁਹਾਨੂੰ ਕੁਝ ਵੀ ਡਿਸਕਲੋਜ਼ ਨਹੀਂ ਕਰ ਸਕਦੀ। ਉਹਨਾਂ ਨੇ ਉਹ ਆਪਣੀ ਗਵਰਨਮੈਂਟ ਡਿਊਟੀ ਨੂੰ ਬਾਉਂਡ ਸੀਗੇ, ਅਸੀਂ ਉਹਨਾਂ ਨਾਲ ਪੂਰਾ ਕੋਆਪਰੇਟ ਕੀਤਾ, ਜੋ ਉਹਨਾਂ ਦੀ ਡਿਊਟੀ ਸੀਗੀ ਉਹ ਕਰਕੇ ਗਏ, ਦੈਟਸ ਇਟ। ਸਰ ਦੈਟ ਇਜ਼ ਵੈਰੀ ਸੀਕਰੇਟ, ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦੀ ਕਿਉਂਕਿ ਉਹ ਆਪਣੀ ਡਿਊਟੀ ਨੂੰ ਬਾਉਂਡ ਆ। ਜੇ ਸਭ ਕੁਝ ਪਬਲੀਕਲੀ ਕਰਨਾ ਹੁੰਦਾ ਤਾਂ ਮੇ ਬੀ ਉਹ ਤੁਹਾਨੂੰ ਆਪਣਾ ਇੰਟਰਵਿਊ ਦੇ ਕੇ ਜਾਂਦੇ, ਤੁਸੀਂ ਉਹਨਾਂ ਦੇ ਕੋਲ ਹੀ ਸੀਗੇ, ਮੈਂ ਤਾਂ ਜਸਟ ਇੱਕ ਹਾਂਜੀ ਫੈਮਿਲੀ ਮੈਂਬਰ ਦੇ ਤੌਰ 'ਤੇ ਆਈ ਹਾਂ, ਬਾਕੀ ਉਹਨਾਂ ਨੇ ਆਪਣੀ ਡਿਊਟੀ ਜਿਸ ਤਰ੍ਹਾਂ ਦੀ ਉਹਨਾਂ ਨੇ ਕਰਨੀ ਸੀਗੀ ਉਹਨਾਂ ਡਿਊਟੀ ਕੀਤੀ, ਬਸ ਮੈਂ ਤੁਹਾਨੂੰ ਕੁਝ ਵੀ ਡਿਸਕਲੋਜ਼ ਨਹੀਂ ਕਰ ਸਕਦੀ ਕਿਉਂਕਿ ਹਾਂਜੀ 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 ਉਹ ਚੰਡੀਗੜ੍ਹ ਨੇ, ਉਹ ਉੱਥੇ ਆਪਣੇ ਉਹ ਵੀ ਆਪਣੇ ਕੁਛ ਕਰ ਰਹੇ ਹੋਣਗੇ, ਮੈਨੂੰ ਨਹੀਂ ਪਤਾ, ਮੈਂ ਤਾਂ ਆਪਣੇ ਇਨ-ਲਾਅ ਸਹੁਰਿਆਂ ਤੋਂ ਆਈ ਹਾਂ ਜੀ। ਹਾਂਜੀ, ਮੈਨੂੰ ਤਾਂ ਐਕਚੁਲੀ ਇਹਨਾਂ ਦੀ ਨਹੀਂ ਸੂਚਨਾ ਮਿਲੀ, ਮੈਨੂੰ ਤਾਂ ਇਵੇਂ ਮੈਸੇਜ ਮਿਲਿਆ ਕਿ ਮੇ ਬੀ ਕੋਈ ਇੰਟਰਵਿਊ ਵਾਲੇ ਆਏ ਆ, ਅਤੇ ਅਸੀਂ ਨਹੀਂ ਹਮੇਸ਼ਾ ਮੀਡੀਆ ਦੀ ਰਿਸਪੈਕਟ ਕਰੀਦਾ ਵਾ, ਸਾਨੂੰ ਇਹ ਲੱਗਦਾ ਵਾ ਕਿ ਕੋਈ ਵਾਪਿਸ ਨਾ ਜਾਏ, ਅਦਰਵਾਈਜ਼ ਪਹਿਲਾਂ ਮੰਮੀ ਇੱਥੇ ਹੁੰਦੇ ਸੀ ਉਹ ਡੀਲ ਕਰਦੇ ਸੀ, ਮੈਂ ਤਾਂ ਉਸ ਕੰਸਰਨ ਆਈ ਹਾਂ, ਮੈਨੂੰ ਨਹੀਂ ਪਤਾ ਕਿ ਇੱਥੇ ਕੋਈ ਇਵੇਂ ਰੇਡ ਹੋਈ ਆ ਜਾਂ ਆਈਟੀ ਵਾਲੇ ਆਏ ਆ, ਮੈਨੂੰ ਇਹਦੇ ਬਾਰੇ ਕੁਛ ਨਹੀਂ ਸੀ ਪਤਾ। ਸਰ ਉਹ ਤਾਂ ਹੁਣ ਜੋ ਉਹਨਾਂ ਦੇ ਦੇਖੋ ਉਹਨਾਂ ਦੀ ਡਿਊਟੀ ਸੀ, ਜੋ ਉਹਨਾਂ ਨੇ ਆਪਣੀ ਡਿਊਟੀ 'ਚ ਪ੍ਰੋਪਰ ਪ੍ਰੋਟੋਕਾਲ ਨੂੰ ਫੋਲੋ ਕਰਕੇ ਜੋ ਉਹਨਾਂ ਦਾ ਪ੍ਰੋਟੋਕਾਲ ਸੀਗਾ ਉਹਨਾਂ ਉਹਦੇ ਅਕੋਰਡਿੰਗ ਕੀਤਾ, ਜੋ ਉਹਨਾਂ ਪੁੱਛਿਆ ਸੀ ਜਵਾਬ ਦਿੱਤੇ, ਕਿਉਂਕਿ ਜੇ ਉਹ ਗਵਰਨਮੈਂਟ ਦੇ ਇੰਪਲੋਇਆ ਕੋਲ ਡਿਊਟੀ ਨੂੰ ਬਾਉਂਡ ਆ ਤਾਂ ਅਸੀਂ ਵੀ ਉਹਨਾਂ ਦਾ ਪੂਰੀ ਕੋਆਪਰੇਸ਼ਨ ਕਰਨੀ ਸਾਡੀ ਡਿਊਟੀ ਬਣਦੀ ਹੈ, ਕਿਉਂਕਿ ਜੇ ਸਾਨੂੰ ਉਹ ਸਾਡੇ ਨਾਲ ਗਲਤ ਤਰੀਕੇ ਨਾਲ ਨਹੀਂ ਚੱਲ ਰਹੇ ਤਾਂ ਇੱਜ਼ਤ ਨਾਲ ਪੇਸ਼ ਆਉਣਾ ਹਰ ਇੱਕ ਇਨਸਾਨ ਦੀ ਡਿਊਟੀ ਹੈ, ਸਾਡੀ ਨਹੀਂ ਕਿ ਸਾਡੇ ਕੋਲ ਆਏ ਆ, ਸਾਰਿਆਂ ਦੀ ਡਿਊਟੀ ਆ ਕਿ ਜੇ ਕੋਈ ਗਵਰਨਮੈਂਟ ਇੰਪਲੋਇਆ ਆਉਂਦਾ ਵਾ ਤਾਂ ਉਹਨੂੰ ਪ੍ਰੋਪਰ ਰਿਸਪੈਕਟ ਨਾਲ ਪ੍ਰੋਟੋਕਾਲ ਨਾਲ ਉਹਨਾਂ ਦਾ ਉਹਨਾਂ ਨੂੰ ਅਸੀਂ ਕੰਪਰੋਮਾਈਜ਼ ਕਰੀਏ ਉਹਨਾਂ ਦੇ ਨਾਲ।